स्वागत करते हैं जी एक बार फिर आप सब का अज के इस प्रोग्राम के अज के इस प्रोग्राम में थोड़ी मुलाकात कराऊंगे सादिया समीउल्लाह जी नाल जिहड़े कि कम्युनिटी एक्टिविस्ट ने ये हमेशा ही कोशिश करते हैं कि जो नॉलेज इन्हां कोल है वो लोगों तक पहुँचाई जाए तो एक चंगा समाज सिरजन में अपना योगदान पाते हैं। हर एक व्यक्ति जेकर ऐसी सोच रख ले तो उस नाल डेफिनेटली घरां दे विच समाज दे विच परिवर्तन आ सकता है। अज का विषय जिस दे बारे असीं गलबात करन जा रहे एक समाजिक विषय है तो इस दे विच आम तौर उत्ते असीं यही देखते हैं कि साडे कल्चर नूं जदों असीं कंपेयर करते हैं मेन स्ट्रीम कल्चर विच तां बहुत सारे फर्क ने, सानूं मान है अपने कल्चर उत्ते, लेकिन कई ऐसियां चीज़ां ने जिहड़ी कि ना चाहते हुए भी असीं करी जांदे हैगे आ। उस कारण घरां दे विच वी एक प्रॉब्लम पै रही है कि साडे बच्चे बड़े स्ट्रेट फॉरवर्ड ने, उह तां मूँह दे उत्ते गल्लां कह दिंदे ने पर असी कह ना चाहते हुए भी कई बार वो चीज़ा नहीं कहते तो असं ये समझते हैं कि असी अपना योगदान पा रहे हैं। घर एक बहुत बड़ा क्राइसिस वेख्या जा रहा है खास तौर पर नवी पनीरी नाल जिहड़े कि सानू बच्चे जिहड़े ने कहते हैं कि तुसीं जो कहते हो करते नहीं तो जो करते हो कहते नहीं। सो इस वास्ते ये जो क्राइसिस आ रहा है किवें इसनों असी डील करना घर तो समाज के इस बारे अच्छ कुछ जिक्र करते हैं तो गलबात करते हैं सादिया समीउल्लाह जी ना। सादिया जी जी वेलकम टू द प्रोग्राम। थैंक यू सो मच। सो अपनी बाउंड्रीज की जो अभी गल करते हैं जो कल्चर चो असी आए सानू हमेशा ही कहा गया कि हर चीज़ में साढ़े जो अपना पेरेंट्स नाल ही असी देख लैने कि बचपन तो ही कि हर चीज़ में यस कहना उन्होंने अगे बोलना नहीं जो कहते हैं वो सुनना है बिल्कुल अदाब सानू उन्होंने जिनी भी रिस्पैक्ट बनती करनी चाहिए। पर इत्थे आ के कुछ होर माहौल इस माहौल दे विच लॉजिक एक बच्चे नाल बच्चा प्यो नाल माँ नाल गलबात कर रहा है तो रीजनिंग दी गल हो रही ने वो एक शौक हुंदा है वो कई बार असीं डाइजेस्ट नहीं कर सकते कि ये तो मूँह उत्ते ही बोल देंगे खास तौर पर बजुर्गों नाल जदों हुंदा है तो यह वेखन नूं मिलता है कि जी ये बच्चों तो कई बार ये भी कह दिंदा तो अकल नहीं सिखाई माँ प्यो ने तो ये हैगा तो वह हैगा उहदे नाल छोटी गल्लां तो वड्डियां गल्लां हुंदियां जांदियां ने जिस कार घर दे विच प्रॉब्लम पै जांदी है। सो अज सानू इस टॉपिक के उत्ते थोड़ा जिहा अपना रीसर्च जो तुसीं कीती उस दे आधार ते सानू दसो कि बाउंड्रीज किवें सैट करनियां ने किवें खास तौर पर बच्चों नाल अपना तालमेल जिहड़ा है इहो जी सिचुएशनस दे विच उसनू स्ट्रोंग बनाउणा जी। प्रीत जी टॉपिक जिहड़ा हैगा जदों भी मैं क्लाइंट्स नू सैल्फ एसटीम बारे टीच करदी आ या कम्युनिकेशनस बारे पेरेंटिंग बारे रिलेशनशिप्स बारे हर जगह ते बाउंड्रीज दी जिहड़ी गल्लबात है जिहड़ी समस्यावां बाउंड्रीज ना स्ट्रोंग ना होण दा करके आउंदियां ने उह जरूर डिस्कस होंदियां ने। तो सब तो पहला यह समझन की लोड़ है कि जिहड़ा साडा कल्चर हैगा वह क्लोज नेट कल्चर है राइट साडी जिहड़ी सोच है उहदे विच कलैक्टिविज़म हैगी है ते जिवें एबोरिजिनल कल्चर है फर्स्ट नेशनस कल्चर है या तुसी अफ्रीकन कल्चर ला लो अफ्रीकन कल्चर दे अधीन एक बड़ी वधिया मिसाल मेरे दिमाग च आ रही है कि वह कहिंदे ने आई एम देयर फॉर वी आर यानी उन्हां दे विच जिहड़ी कलैक्टिविटी दी सेंस है वह कुंभेदारी है राइट ट्राइब लैके चलते ने सेम जिहड़ी मैंटैलिटी वो साडी हैगी है कि असी कलैक्टिविस्ट कल्चर वाले लोग हैगे हुण जदों असी विदेश दे विच आके बैठे हैगे हैं इस मुल्क नूं अपना घर बनाया हैगा जिहड़ी साडी आण वालियां नस्लां ने जिहड़े साडे बच्चे ने उहनां ने वह माहौल नहीं देखिया होया उहनां ने वह वैल्यूज़ नहीं अपनाइयां होईयां ते जदों वो इत्थे दा माहौल देखते ने इत्थे जिहड़ी बाउंड्री दी सेंस है वह बाउंड्री की है जी तुहाडी हद हदबंदी साडी हद्दां नहीं हैगियां वी डोंट रियली नो कि वेयर डू वी एंड राइट एंड वेयर द अदर पर्सन बिगिंस साडे एमलगमेट होया होया सारा कुछ ते तुसी बच्चियां दी गल कीती कि वह जिहड़ा कुछ असी करदे आ या कहने आ ते उहदे विच कहिंदे ने कि डिस्क्रेपेंसी हैगी है ते असी हमेशा ग्रे एरियाज नूं फॉलो करके चलन वाले लोग रहने आ ते द रीजन इज के जिहड़े इत्थे दे बच्चे ने वह बहुत स्ट्रांगली दे डिफाइन देयर पर्सनल स्पेस राइट वह कहिंदे ने कि जी दिस इज आवर पर्सनल स्पेस राइट एंड यू नीड टू रिस्पेक्ट दैट जे साडा बच्चा अपने रूम च जाएगा वह डोर बंद कर लेगा एंड दैट इज़ हिज परसनल स्पेस जे ओदा कुछ हैगा ओदी परसनल बिलोंगिंग है दैट इज़ हिज साडे च बड़ी नवेकली जी गल है कि हाउ कम इन्ने निक्के जे घर दे विच 18 जणे हसी खुशी रहिंदे ने एंड नोबडी सीम्स टू हैव एन इशू राइट व्हाई इज इट दैट यू आर वांटिंग पर्सनल स्पेस जी ते ओ सानू बहुत बॉदर करदी गल ते ए जिहड़ी फिजिकल बाउंड्रीज ने जे ए स्ट्रांग ना होन ते बहुत सारीयां बाउंड्रीज जिहड़ियां कि इनविजिबल होंदियां ने ओ भी नज़र नहीं आंदियां नहीं ना नज़र आंदियां ते तां करके सानू फॉलो करनियां औखियां लगदियां मसलन कम्युनिकेशन दे विच एक बाउंड्री है मसलन के तुहाडी फाइनैंशियल बाउंड्री है या तुहाडी सैक्शुअल बाउंड्रीज ने इमोशनल बाउंड्रीज ने साइकोलॉजिकल बाउंड्रीज ने जिहड़ियां कि सानू सेफ रखदियां ने बाउंड्रीज का की मकसद होंदा सानू सेफ रखदियां ने पर वो साडियां क्लीयर नहीं हैगियां ते उहदा करके कई बारी असीं आप भी जदों इत्थे आउंदे हां सानू बहुत दिक्कत दा सामना होंदा है जिहड़े कि साडे बजुर्ग ने वो जदों इत्थे आउंदे ने उहनां नूं ऐ लगदा है कि उहनां नूं मुंह ते गल कह दित्ती जांदी
ਪਰ ਉਹ ਹੁੰਦਾ ਹੈ ਵੇ ਕਿ ਜਿਹੜੇ ਜਿਹੜੀ ਇੱਥੇ ਦੀ ਪੌਦ ਹੈਗੀ ਹੈ, ਇੱਥੇ ਦੇ ਰਹਿਣ ਬਸਣ ਵਾਲੇ ਲੋਕ ਨੇ, ਦੇ ਆਰ ਵੈਰੀ ਕਲੀਅਰ। ਉਹਨਾਂ ਨੇ ਇੱਕ ਆਪਣੀ ਰੂਟੀਨ ਬਣਾਈ ਹੋਈ ਹੈ ਬਾਉਂਡਰੀਜ਼ ਦੇ ਅਨੁਸਾਰ। ਉਹਨਾਂ ਦੀ ਲਾਈਫ ਦੇ ਵਿੱਚ ਗ੍ਰੇ ਏਰੀਆਜ਼ ਬੜੇ ਘੱਟ ਨੇ। ਠੀਕ ਹੈ, ਉਹਨਾਂ ਨੇ ਜਦੋਂ ਨੋ ਕਹਿ ਦਿੱਤਾ ਉਹਦਾ ਮਤਲਬ ਹੈ ਨੋ, ਉਹਦੇ ਵਿੱਚ ਕੋਈ ਲਚਕ ਹੈ ਨਹੀਂ। ਨੋ ਮੀਨਸ ਨੋ, ਰਾਈਟ। ਫਿਰ ਉਹਦੇ ਸਾਡੀ ਯੈਸ ਵੀ ਕਹਿ ਦਿੱਤੀ ਤੇ ਉਹਦੇ ਚ ਭਾਵੇਂ ਨੋ ਹੋਵੇ ਪਰ ਅਸੀਂ ਨੋ ਨਹੀਂ ਕਹਿਣਾ, ਯੈਸ ਹੀ ਕਹਿ ਦੇਣਾ। ਹਾਂਜੀ, ਉਹਦੇ ਚ ਐਵੇਂ ਕਿ ਕੁਝ ਨਾ ਕੁਝ ਅਸੀਂ ਉਹ ਮੁੱਕ ਮੁਕਾ ਕਰ ਲੈਨੇ। ਹਾਂਜੀ, ਮੁੱਕ ਮੁਕਾ ਕਰ ਲੈਨੇ, ਰਾਈਟ, ਮੁੱਕ ਮੁਕਾ ਕਰ ਲੈਨੇ, ਰਾਈਟ। ਤੇ ਉਹ ਜਿਹੜੀ ਗੱਲ ਹੈ ਉਹ ਸਾਡੇ ਬੱਚਿਆਂ ਨੂੰ ਬਹੁਤ ਬਾਦਰ ਕਰਦੀ ਹੈ। ਰਾਈਟ। ਫਿਰ ਜਿਹੜੀ ਬਾਉਂਡਰੀਜ਼ ਦੀ ਗੱਲ ਹੈ ਉਹ ਇਹ ਹੈਗੀ ਹੈ ਕਿ ਜਦੋਂ ਅਸੀਂ ਕੁੰਬੇ ਦੀ ਸੋਚਨੇ ਆ, ਸਾਡੇ ਬੱਚਿਆਂ ਨੇ ਉਹ ਕਲੈਕਟੀਵਿਟੀ ਨਹੀਂ ਦੇਖੀ। ਮੋਸਟਲੀ ਅਸੀਂ ਇੱਥੇ ਸਿੰਗਲ ਯੂਨਿਟ ਫੈਮਿਲੀਜ਼ ਦੇ ਵਿੱਚ ਹੈਗੇ ਆ। ਇਹ ਸੋਚਣ ਦੀ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਜਿਸ ਲੈਵਲ ਤੇ ਅਸੀਂ ਜਾ ਕੇ ਸ਼ੇਅਰ ਕਰਨੇ ਆ ਆਪਣੀ ਲਾਈਫ, ਆਪਣੀ ਇਨਫੋਰਮੇਸ਼ਨ, ਆਪਣੀ ਵੈਲਥ, ਸਾਰਾ ਕੁਝ ਅਸੀਂ ਸ਼ੇਅਰ ਕਰਕੇ ਚੱਲਦੇ ਹਾਂ, ਉਹ ਸਾਡੇ ਬੱਚਿਆਂ ਦੇ ਵਿੱਚ ਕਨਸੈਪਟ ਹੈ ਨਹੀਂ। ਸੋ ਵੀ ਨੀਡ ਟੂ ਅੰਡਰਸਟੈਂਡ ਕਿ ਦੇ ਬਿਲੋਂਗ, ਦੇਅਰ ਰਿਐਲਿਟੀ ਇਜ਼ ਵੈਰੀ ਡਿਫਰੈਂਟ ਦੈਨ ਆਰਸ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਆਪਣੀ ਨੈਕਸਟ ਜਨਰੇਸ਼ਨ ਦੇ ਨਾਲ ਕੋਰਡੀਅਲ ਰਿਲੇਸ਼ਨਸ ਰੱਖੀਏ, ਤੇ ਸਾਨੂੰ ਇਹ ਗੱਲ ਅੰਡਰਸਟੈਂਡ ਕਰਨੀ ਪੈਣੀ ਹੈ ਕਿ ਸਾਡੀ ਸੈਂਸ ਆਫ ਬਾਉਂਡਰੀ ਡਿਫਰੈਂਟ ਹੈ, ਉਹਨਾਂ ਦੀ ਪਰਸਨਲ ਸਪੇਸ ਦੇ ਸੈਂਸ ਆਫ ਬਾਉਂਡਰੀ ਡਿਫਰੈਂਟ ਹੈ। ਅੱਛਾ, ਇਹਦੇ 'ਚ ਇੱਕ ਚੀਜ਼ ਆਉਂਦੀ ਹੈ, ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕਹੀਏ ਪਰਸਨਲ ਸਪੇਸ ਦੀ, ਗੱਲ ਕੀਤੀ ਹੈ ਕਿਸੇ ਦੇ ਘਰ ਜਾਣਾ ਹੈ। ਮੈਂ ਮੇਨ ਸਟ੍ਰੀਮ 'ਚ ਅਸੀਂ ਦੇਖਦੇ ਜੀ ਸਮਾਂ ਲੈ ਕੇ ਕਿ ਇਸ ਸਮੇਂ ਤੋਂ ਇਸ ਸਮੇਂ ਮੈਂ ਅਵੇਲੇਬਲ ਹੋਵਾਂਗਾ, ਅਤੇ ਸਾਡਾ ਕੋਈ ਸਾਨੂੰ ਕਹਿ ਦੇ ਤਾਂ ਸਾਨੂੰ ਗੁੱਸਾ ਚੜ ਜਾਂਦਾ। ਅਸੀਂ ਕਹਿੰਦੇ ਯਾਰ ਇਹਦਾ ਦਿਮਾਗ ਚੜ ਗਿਆ, ਵੇਖ ਮੈਨੂੰ ਕਹਿ ਰਿਹਾ ਸਰ ਇਹੀ ਮੇਰੇ ਕੋਲ ਸਮਾਂ ਹੈਗਾ। ਜਾਂ ਅਸੀਂ ਫਾਈਨੈਂਸ਼ਲੀ ਵੀ, ਜਦੋਂ ਤੁਸੀਂ ਕਿਹਾ ਕਿ ਫਾਈਨੈਂਸ਼ੀਅਲ ਵੀ ਇਸਦਾ ਇੱਕ ਐਸਪੈਕਟ ਹੈਗਾ ਕਿ ਪਹਿਲਾਂ ਜਦੋਂ ਅਸੀਂ ਕੋਈ ਸੱਜਣ ਮਿੱਤਰ ਹੈਗੇ ਨੇ ਅਤੇ ਕੋਈ ਕੰਮ ਕਰਨਾ ਹੈ ਤਾਂ ਉਹਦੇ 'ਚ ਕੋਈ ਪ੍ਰੋਬਲਮ ਹੀ ਨਹੀਂ ਹੈਗੀ, ਉਹਦੇ 'ਚ ਤਾਂ ਗੱਲ ਹੀ ਕੋਈ ਨਹੀਂ ਜੀ। ਕੋਈ ਲਿਖਤ ਪੜ੍ਹਤ ਨਹੀਂ ਅਸੀਂ ਕਰਦੇ, ਜੇ ਕੋਈ ਕਹਿ ਦੇ ਕੇ ਲਿਖ ਲਓ ਤਾਂ ਵਿਸ਼ਵਾਸ ਨਹੀਂ ਹੈਗਾ, ਤੂੰ ਕੋਈ ਮੇਰੇ 'ਤੇ ਨਹੀਂ ਵਿਸ਼ਵਾਸ ਕਰਦਾ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਇਹ ਅਸੀਂ ਕਲਚਰਲ ਜਿਹੜਾ ਇੱਕ ਬੈਕਗਰਾਊਂਡ ਜੋ ਸੀ ਸਾਨੂੰ ਉਸਨੂੰ ਲੈ ਕੇ ਆਏ, ਪਰ ਅਸੀਂ ਇਸ ਦੇ ਵਿੱਚ ਐਡਜਸਟ ਨਹੀਂ ਕਰ ਸਕਦੇ, ਜਿਸ ਦੇ ਕਾਰਨ ਬਾਅਦ ਦੇ ਵਿੱਚ ਰਿਪੈਂਟੈਂਸ ਵੀ ਹੁੰਦੀ ਹੈ, ਰਿਸ਼ਤੇ ਵੀ ਟੁੱਟਦੇ ਨੇ ਅਤੇ ਹੋਰ ਸਮੱਸਿਆਵਾਂ ਵੀ ਹੁੰਦੀਆਂ ਨੇ। ਇਹ ਚੀਜ਼ਾਂ ਨੂੰ ਕਿਵੇਂ ਟੈਕਲ ਕੀਤਾ ਜਾਏ ਕਿ ਹਰ ਇੱਕ ਦੀ ਇੱਕ ਪਰਸਨਲ ਸਪੇਸ ਹੈ, ਹਰ ਇੱਕ ਦਾ ਇੱਕ ਇੱਥੇ ਦਾ ਜੀਣ ਦਾ ਇੱਕ ਡਿਫਰੈਂਟ ਸਟਾਈਲ ਹੈ, ਅਸੀਂ ਵੀ ਜੀਏ। ਲੈਟ ਐਂਡ ਲੈਟ ਲਿਵ, ਲਿਵ ਐਂਡ ਲੈਟ ਲਿਵ ਵਾਲਾ ਜਿਹੜਾ ਕੋਨਸੈਪਟ ਹੈਗਾ, ਉਹਨੂੰ ਅਸੀਂ ਕਿਉਂ ਨਹੀਂ ਸਮਝਦੇ ਕਿ ਇੱਥੇ ਆ ਕੇ ਸਾਨੂੰ ਉਸਨੂੰ ਪੂਰਾ ਕਰਨਾ ਚਾਹੀਦਾ ਹੈ। ਇਹਦੇ ਬਾਰੇ ਗੱਲ ਕਰਨੀ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਕਾਰ ਐਕਸੀਡੈਂਟ ਵਿੱਚ ਲੱਗੀਆਂ ਸੱਟਾਂ ਤਾਂ ਜ਼ਿੰਦਗੀ ਤਬਾਹ ਕਰ ਸਕਦੀਆਂ, ਫਿਰ ਵੀ ਪਤਾ ਨਹੀਂ ਕਿਉਂ ਤੁਸੀਂ ਸਮਝਦੇ ਆ ਕਿ ਬਗੈਰ ਕਿਸੇ ਵਕੀਲ ਤੋਂ ਘਰ ਦੇ ਖਰਚੇ ਵੀ ਸੰਭਾਲ ਲਓਗੇ, ਸੱਟਾਂ ਦਾ ਇਲਾਜ ਵੀ ਕਰਾ ਲਓਗੇ ਅਤੇ ICBC ਤੋਂ ਆਪਣੇ ਹੱਕ ਦੇ ਪੈਸੇ ਵੀ ਲੈ ਲਓਗੇ। ਮੇਰੀ ਗੱਲ ਸੁਣੋ, ਕਾਰ ਐਕਸੀਡੈਂਟ ਤੋਂ ਬਾਅਦ ਕਈ ਸਵਾਲ ਉੱਠਦੇ ਆ, ਉਹਨਾਂ ਸਵਾਲਾਂ ਦਾ ਜਵਾਬ ਕੌਣ ਦਊਗਾ? ਧਾਮੀ ਨਾਰੰਗ ਐਂਡ ਕੰਪਨੀ, ਅੱਜ ਹੀ ਫੋਨ ਕਰੋ 604-864-6131। ਆਪਣੇ ਕਲਚਰ 'ਤੇ ਹਰ ਇੱਕ ਕਿਸੇ ਨੂੰ ਮਾਣ ਹੁੰਦਾ ਹੈ ਅਤੇ ਹੋਣਾ ਵੀ ਚਾਹੀਦਾ ਹੈ, ਲੇਕਿਨ ਜਿਸ ਮੁਲਕ ਵਿੱਚ ਅਸੀਂ ਆਏ ਇੱਥੇ, ਕੀ ਉਹ ਕਈ ਕਲਚਰਲ ਜਿਹੜੀਆਂ ਸਾਡੀਆਂ ਚੀਜ਼ਾਂ ਸੀ ਜਾਂ ਸੋਚ ਸੀ ਉਸਨੂੰ ਅਸੀਂ ਬਰਕਰਾਰ ਰੱਖ ਕੇ ਕੀ ਕਾਮਯਾਬ ਹੋ ਸਕਦੇ ਹਾਂ? ਸ਼ਾਇਦ ਅੱਜ ਜੋ ਸਮੱਸਿਆਵਾਂ ਘਰਾਂ 'ਚ ਆ ਰਹੀਆਂ ਨੇ ਉਸਦਾ ਇੱਕ ਮੁੱਖ ਕਾਰਨ ਇਹ ਹੈ ਕਿ ਅਸੀਂ ਬੜੇ ਸਟਰੋਂਗਲੀ ਬੌਂਡਡ ਹਾਂ ਆਪਣੇ ਉਹਨਾਂ ਕਲਚਰਸ ਨਾਲ, ਉਹਨਾਂ ਸੋਚ ਨਾਲ, ਜਿਸ ਦੇ ਕਾਰਨ ਘਰਾਂ ਦੇ ਵਿੱਚ ਪ੍ਰੋਬਲਮਸ ਵੇਖਣ ਨੂੰ ਮਿਲ ਰਹੀਆਂ ਨੇ। ਇਸੇ ਸੰਬੰਧ ਵਿੱਚ ਅੱਜ ਗੱਲਬਾਤ ਕਰ ਰਹੇ ਹਾਂ ਅਤੇ ਮੇਰਾ ਸਾਥ ਦੇ ਰਹੇ ਨੇ ਸਾਦੀਆ ਸਮੀਉੱਲਾ ਜੀ। ਹੋਰ ਜਾਣਕਾਰੀ ਲੈਣੇ ਇਹਨਾਂ ਕੋਲੋਂ ਅਤੇ ਹੋਰ ਕਿਸ ਤਰੀਕੇ ਨਾਲ ਅਸੀਂ ਵੀ ਇਹ ਬਾਉਂਡਰੀਜ਼ ਬਣਾ ਕੇ ਇੱਕ ਚੰਗਾ ਮਾਹੌਲ ਕ੍ਰੀਏਟ ਕਰ ਸਕਦੇ ਹਾਂ, ਇਸ ਬਾਰੇ ਗੱਲਬਾਤ ਕਰਦੇ ਹਾਂ ਜੀ ਸਾਦਿਆ ਜੀ। ਸੋ ਬ੍ਰੇਕ ਤੋਂ ਪਹਿਲਾਂ ਜਿਹੜਾ ਸਵਾਲ ਸੀ ਕਿ ਇਹ ਬਾਉਂਡਰੀਜ਼ ਦੀ ਜਿੱਥੇ ਗੱਲ ਆ ਜਾਂਦੀ ਹੈ, ਵੀ ਫੀਲ ਓਫੈਂਡਡ ਅਬਾਊਟ ਇਟ ਕਿ ਮੈਨੂੰ ਕਿਉਂ ਕਹਿ ਦਿੱਤਾ, ਮੈਂ ਕੀ ਇਹਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੈਗਾ, ਜਾਂ ਇਹ ਮੇਰੇ 'ਤੇ ਕੀ ਇਹਨੂੰ ਭੁੱਲ ਗਿਆ ਸਭ ਕੁਝ ਆਪਣੀ ਤਹਿਜ਼ੀਬ, ਇਹ ਹੁਣ ਗੋਰਾ ਹੋ ਗਿਆ ਹੈਗਾ। ਇਹੋ ਜਿਹੀਆਂ ਗੱਲਾਂ ਆਮ ਤੌਰ 'ਤੇ ਕਹੀਆਂ ਜਾਂਦੀਆਂ ਨੇ, ਇਹਦੇ ਬਾਰੇ ਥੋੜ੍ਹਾ ਦੱਸੋ ਕਿ ਤੁਸੀਂ ਤੁਹਾਡਾ ਵੀ ਬੜਾ ਐਕਸਪੀਰੀਅੰਸ ਹੈ ਲੋਕਾਂ ਨਾਲ ਮਿਲਣ ਦਾ। ਸੋ ਇਸ ਤਰੀਕੇ ਨਾਲ ਜਦੋਂ ਇਹ ਸਿਚੁਏਸ਼ਨਸ ਹੁੰਦੀਆਂ ਨੇ, ਘਰ ਤੋਂ ਲੈ ਕੇ ਸਮਾਜ ਤੱਕ ਕਿਵੇਂ ਇਸ ਨੂੰ ਡੀਲ ਕੀਤਾ ਜਾਵੇ? ਜਦੋਂ ਅਸੀਂ ਕੋਈ ਵੀ ਪ੍ਰੋਬਲਮ ਜਿਹੜੀ ਸਾਨੂੰ ਬਾਰ ਬਾਰ ਆਉਂਦੀ ਹੈ ਲਾਈਫ ਦੇ ਵਿੱਚ, ਉਹਨੂੰ ਰੈਕਗਨਾਈਜ਼ ਕਰ ਲੈਂਦੇ ਹਾਂ ਜੀ, ਅਤੇ ਫਿਰ ਅਸੀਂ ਲੱਭਦੇ ਹਾਂ ਉਹਦਾ ਰੀਜ਼ਨ। ਪਹਿਲਾਂ ਤਾਂ ਅਸੀਂ ਪ੍ਰੋਬਲਮ ਨੂੰ ਰੈਕਗਨਾਈਜ਼ ਕਰਦੇ ਹਾਂ, ਫਿਰ ਉਹਦਾ ਰੀਜ਼ਨ ਲੱਭਦੇ ਹਾਂ, ਅਤੇ ਫਿਰ ਜਦੋਂ ਅਸੀਂ ਰੀਜ਼ਨ ਲੱਭਦੇ ਹਾਂ ਤਾਂ ਫਿਰ ਉਹਦਾ ਸਲੂਸ਼ਨ ਵੀ ਸਾਹਮਣੇ ਆ ਜਾਂਦਾ। ਅਤੇ ਜਿਹਨਾਂ ਲੋਕਾਂ ਨੂੰ ਸਟਰੋਂਗ ਬਾਉਂਡਰੀ ਨਾ ਹੋਣ ਕਰਕੇ ਇਸ਼ੂਜ਼ ਆਉਂਦੇ ਨੇ, ਉਹ ਮੋਸਟਲੀ ਕਮਿਊਨੀਕੇਸ਼ਨ ਦੇ ਵਿੱਚ ਆਉਂਦੇ ਨੇ, ਰਾਈਟ? ਅਤੇ ਕਮਿਊਨੀਕੇਸ਼ਨ ਦੇ ਵਿੱਚ ਇਸ ਤਰ੍ਹਾਂ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕਿੱਥੇ ਤੁਸੀਂ ਰੁਕਣਾ ਹੈਗਾ, ਕਿੱਥੇ ਸਟੋਪ ਕਹਿਣਾ ਹੈਗਾ, ਨੋ ਕਿਵੇਂ ਕਹਿਣਾ ਅਤੇ ਉਹ ਨੋ 'ਤੇ ਕਾਇਮ ਕਿਵੇਂ ਰਹਿਣਾ ਹੈਗਾ। ਫਿਰ ਜਦੋਂ ਇਨਵਿਜ਼ਿਬਲ ਬਾਉਂਡਰੀਜ਼ ਦੀ ਮੈਂ ਗੱਲ ਕੀਤੀ ਸੀ ਕਿ ਅਸੀਂ ਇਹ ਨਹੀਂ ਸਮਝਦੇ ਕਿ ਸਾਡੀ ਇਮੋਸ਼ਨਲ ਹੱਦ ਕਿੱਥੇ ਮੁੱਕ ਜਾਂਦੀ ਹੈ। ਸੋ ਵੀ ਸਮਟਾਈਮਸ ਥਿੰਕ ਕਿ ਜਿਹੜਾ
ਅਗਲੇ ਦਾ ਬਿਜ਼ਨਸ ਹੈ, ਦੈਟ ਇਜ਼ ਆਰ ਬਿਜ਼ਨਸ ਟੂ, ਤੇ ਉਹ ਸਾਡੀ ਬਾਉਂਡਰੀ ਜਿਹੜੀ ਉਹ ਮਿੱਟ ਜਾਂਦੀ ਹੈ, ਠੀਕ ਹੈ ਜੀ। ਤੇ ਉਹਦਾ ਕਰਕੇ ਐਵੇਂ ਕਿ ਸਾਡੀ ਕਮਿਊਨਿਟੀ ਦੇ ਵਿੱਚ ਕੌਨਫੀਡੈਂਸ਼ੀਐਲਿਟੀ ਦੇ ਵੀ ਬੜੇ ਪ੍ਰੋਬਲਮ ਆਉਂਦੇ ਨੇ ਕਿ ਜਿਹੜੀ ਇੱਕ ਗੱਲ ਇੱਕ ਨੂੰ ਪਤਾ ਲੱਗ ਗਈ, ਇਟਸ ਅ ਕਮਿਊਨਿਟੀ ਪ੍ਰੋਪਰਟੀ, ਐਵਰੀਬਡੀ ਨੀਡਸ ਟੂ ਨੋ ਇਟ। ਬਿਲਕੁਲ, ਮੈਂ ਕਿਸੇ ਨੂੰ ਦੱਸਣਾ ਨਾ ਜੀ ਇਹ ਗੱਲ, ਇਹ ਕਹਿ ਕੇ ਤੇ ਸਾਰਿਆਂ ਨੂੰ ਅਸੀਂ ਕਹਿ ਦਿੰਦੇ ਸਾਰੇ ਡੱਬਰ ਨੂੰ ਪਤਾ ਹੁੰਦਾ। ਬਟ ਸਮਟਾਈਮਸ ਪੀਪਲ ਡੋਨਟ ਡੂ ਇਟ ਇੰਟੈਂਸ਼ਨਲੀ, ਪਰ ਉਹੀ ਗੱਲ ਹੈ ਕਿ ਇੱਕ ਉਹ ਕਲੈਕਟਿਵਿਟੀ ਦੀ ਗੱਲ ਆ ਜਾਂਦੀ ਹੈ ਜੀ, ਤੇ ਉਹਦਾ ਕਰਕੇ ਦੇ ਥਿੰਕ ਕਿ ਇਟਸ ਦੇ ਰਾਈਟ ਈਵਨ ਇਫ ਦੇ ਆਰ ਨਾਟ ਮਿਲੀਸ਼ੀਅਸ, ਪਰ ਉਹ ਸਮਝਦੇ ਨੇ ਕਿ ਇਟਸ ਕਲੈਕਟਿਵਿਟੀ। ਸੋ ਉਹਦਾ ਕਰਕੇ ਜਿਹੜੀ ਇੱਕ ਹੱਦਬੰਦੀ ਹੋਣੀ ਚਾਹੀਦੀ ਹੈ ਉਹ ਮਿੱਟ ਜਾਂਦੀ ਹੈਗੀ ਹੈ। ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਗੱਲ ਹੈ ਵੇ ਕਿ ਜਦੋਂ ਤੁਸੀਂ ਸਮਝੋ ਕਿ ਤੁਹਾਡੀ ਸਟਰੋਂਗ ਬਾਉਂਡਰੀ ਨਾ ਹੋ ਕੇ ਤੁਸੀਂ ਹਰ ਵੇਲੇ ਇਹ ਫੀਲ ਕਰਦੇ ਹੋ ਕਿ ਤੁਹਾਡਾ ਆਪਣਾ ਟਾਈਮ ਨਹੀਂ ਹੈਗਾ, ਤੁਸੀਂ ਲੋਕਾਂ ਦੇ ਵਾਸਤੇ ਟੂ ਮੱਚ ਕਰਨ ਲੱਗ ਗਏ ਹੋ, ਤੁਹਾਡੀ ਆਪਣੀ ਲਾਈਫ ਦੇ ਵਿੱਚ ਖੁਸ਼ੀ ਨਹੀਂ ਰਹਿ ਗਈ, ਤੁਹਾਨੂੰ ਇਹ ਲੱਗਦਾ ਕਿ ਕਈ ਵਾਰੀ ਜਦੋਂ ਤੁਸੀਂ ਬਹੁਤ ਸਾਰੀ ਲਾਈਫ ਦੇ ਵਿੱਚ ਤੁਹਾਡੇ ਲੋਕ ਆਉਂਦੇ ਨੇ ਜਿਹੜੇ ਕਿ ਇੱਕ ਤਰੀਕੇ ਦੇ ਇਮੋਸ਼ਨਲ ਪੈਰਾਸਾਈਟਸ ਹੁੰਦੇ ਨੇ, ਤੁਹਾਡੀ ਐਨਰਜੀ ਨੂੰ ਖਿੱਚ ਕੇ ਲੈ ਜਾਂਦੇ ਨੇ। ਸੋ ਜਦੋਂ ਤੁਹਾਨੂੰ ਲੱਗੇ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਤੁਹਾਡੀ ਹੋ ਰਹੀ ਹੈ, ਜਾਂ ਈਵਨ ਤੁਹਾਡੇ ਜਿਹੜੇ ਨਜ਼ਦੀਕੀ ਰਿਸ਼ਤੇਦਾਰ ਨੇ, ਤੁਹਾਡੇ ਪਰਿਵਾਰ ਦੇ ਲੋਕ ਨੇ ਜਾਂ ਦੋਸਤ ਮਿੱਤਰ ਨੇ, ਜਦੋਂ ਤੁਹਾਨੂੰ ਲੱਗੇ ਕਿ ਉਹ ਤੁਹਾਡਾ ਨਾਜਾਇਜ਼ ਫਾਇਦਾ ਚੁੱਕਣ ਲੱਗ ਗਏ ਨੇ, ਤੇ ਤੁਸੀਂ ਟਾਈਮ ਕੱਢ ਕੇ ਬੈਠੋ ਆਪਣੇ ਨਾਲ, ਟਾਕ ਟੂ ਅ ਪ੍ਰੋਫੈਸ਼ਨਲ ਇਫ ਯੂ ਹੈਵ ਟੂ, ਤੇ ਸੋਚੋ ਕਿ ਤੁਹਾਡੀ ਬਾਉਂਡਰੀ ਦੇ ਵਿੱਚ ਕਿੱਥੇ ਘੱਟ ਸੀ, ਠੀਕ ਹੈ, ਕਿੱਥੇ ਕਮੀ ਸੀ, ਉਹਨੂੰ ਕਿਸ ਤਰ੍ਹਾਂ ਸਟਰੋਂਗ ਕੀਤਾ ਜਾ ਸਕਦਾ ਜੀ, ਕਿ ਸਾਡੀ ਲਾਈਫ ਜਿਹੜੀ ਹੈ ਉਹ ਇਟਸ ਨਾਟ ਰਿਟਨ ਇਨ ਸਟੋਨ, ਅਸੀਂ ਹਰ ਰੋਜ਼ ਉਹਨੂੰ ਚੇਂਜ ਕਰ ਸਕਦੇ ਹਾਂ, ਇਟਸ ਅ ਲਿਵਿੰਗ ਡਾਕੂਮੈਂਟ। ਤੇ ਤੁਸੀਂ ਨਵੀਆਂ ਗੱਲਾਂ ਸਿੱਖੋ, ਜਿਹੜੀਆਂ ਗੱਲਾਂ ਤੁਹਾਡੇ ਫਾਇਦੇ ਦੇ ਵਿੱਚ ਹੈਗੀਆਂ ਨੇ, ਉਹਨਾਂ ਨੂੰ ਸਿੱਖਣ ਦੇ ਵਿੱਚ ਕੋਈ ਮਜ਼ਾਇਕਾ ਨਹੀਂ ਹੈ, ਕੋਈ ਹਰਜ ਨਹੀਂ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਸਟਰੋਂਗ ਬਾਉਂਡਰੀਜ਼ ਨਾ ਕਰਕੇ ਤੁਹਾਨੂੰ ਸਮੱਸਿਆ ਹੁੰਦੀ ਹੈਗੀ ਹੈ, ਤੇ ਤੁਸੀਂ ਸਿੱਖੋ ਕਿ ਕੀ ਸਕਿੱਲ ਤੁਹਾਨੂੰ ਚਾਹੀਦੀ ਹੈ, ਕਿੱਥੇ ਤੁਸੀਂ ਆਪਣੇ ਆਪ ਨੂੰ ਬੈਟਰ ਕਰ ਸਕਦੇ ਹੋ, ਤਾਂ ਕਿ ਤੁਹਾਡੀ ਲਾਈਫ ਦੀ ਕੁਆਲਿਟੀ ਬੈਟਰ ਹੋ ਸਕੇ। ਫਾਈਨਲੀ ਮੇਨ ਸਟ੍ਰੀਮ 'ਚ ਦੇਖਿਆ ਜਾਂਦਾ ਐਕਸਪੈਕਟੇਸ਼ਨਸ ਆਰ ਟੂ ਅ ਰੀਜ਼ਨੇਬਲ ਲੈਵਲ ਹੁੰਦੀਆਂ ਨੇ, ਪਰ ਸਾਡੀਆਂ ਐਕਸਪੈਕਟੇਸ਼ਨਸ ਤਾਂ ਬਿਯੋਂਡ ਐਕਸਪੈਕਟੇਸ਼ਨਸ ਹੋ ਜਾਂਦੀਆਂ ਨੇ, ਇਹ ਵੀ ਇੱਕ ਪ੍ਰੋਬਲਮ ਪੈ ਜਾਂਦੀ ਹੈਗੀ। ਸੋ ਤੁਸੀਂ ਹੱਦ ਦੱਸੇ, ਫਾਈਨੈਂਸ਼ੀਅਲ ਦੱਸੇ, ਆਪਣੇ ਰਿਲੇਸ਼ਨਸ਼ਿਪ ਦੇ ਵਿੱਚ ਦੱਸੇ, ਫੈਮਿਲੀ ਦੇ ਦੱਸੇ, ਇਹਦੇ ਪ੍ਰਤੀ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਕਿ ਇਹ ਐਕਸਪੈਕਟੇਸ਼ਨਸ ਜਿਹੜੀਆਂ ਨੇ ਇਹ ਕਿਸ ਤਰੀਕੇ ਨਾਲ ਉਨੀਆਂ ਹੀ ਰੱਖੀਆਂ ਜਾਣ ਜਿੰਨਾ ਕਿ ਨਾ ਕਿਸੇ ਨੂੰ ਪਰੇਸ਼ਾਨੀ ਆਵੇ ਅਤੇ ਨਾ ਸਾਨੂੰ ਬਾਅਦ ਵਿੱਚ ਆਵੇ? ਦੋ ਗੱਲਾਂ ਨੇ ਜਿਹੜੀਆਂ ਕਿ ਐਕਸਪੈਕਟੇਸ਼ਨਸ ਕੋਈ ਮੇਰੇ ਤੋਂ ਰੱਖਦਾ ਉਸ 'ਤੇ ਮੇਰਾ ਕੰਟਰੋਲ ਨਹੀਂ ਹੈਗਾ, ਦੇ ਕੈਨ ਡੂ ਵਟ ਐਵਰ ਦੇ ਵਾਂਟ, ਸਕਾਈ ਇਜ਼ ਦ ਲਿਮਿਟ, ਰਾਈਟ, ਉਹਦੇ ਉੱਤੇ ਮੇਰਾ ਕੰਟਰੋਲ ਨਹੀਂ, ਪਰ ਮੈਂ ਆਪਣੀ ਬਾਉਂਡਰੀ ਡਿਫਾਈਨ ਕਰਕੇ ਦੱਸ ਸਕਦੀ ਹਾਂ ਕਿ ਦਿਸ ਇਜ਼ ਯੋਰ ਐਕਸਪੈਕਟੇਸ਼ਨ, ਬਟ ਦਿਸ ਇਜ਼ ਵਟ ਆਈ ਕੈਨ ਡੂ। ਸੋ ਕਲੀਅਰ ਕਮਿਊਨੀਕੇਸ਼ਨ ਹੋ ਸਕਦੀ, ਜਿਹੜੀ ਐਕਸਪੈਕਟੇਸ਼ਨ ਮੈਂ ਕਿਸੇ ਦੇ ਪ੍ਰਤੀ ਰੱਖਣੀ ਹੈ ਉਸ 'ਤੇ ਮੇਰਾ 100% ਕੰਟਰੋਲ ਹੈਗਾ, ਅਤੇ ਉਹ ਮੈਂ ਅਸੈਸ ਕਰਕੇ ਵੇਖਾਂ। ਮੰਨ ਲਓ ਬੱਚਿਆਂ ਦੀ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਮੈਨੂੰ ਪਤਾ ਹੈਗਾ ਕਿ ਆਪਣੇ ਬੱਚਿਆਂ ਦੇ ਬਾਰੇ ਜੋ ਮੈਂ ਜਾਣਨੀ ਹਾਂ ਹੋਰ ਕੋਈ ਨਹੀਂ ਜਾਣ ਸਕਦਾ, ਐਵਰੀਬਡੀ ਇਜ਼ ਯੂਨੀਕ, ਐਵਰੀ ਰਿਲੇਸ਼ਨਸ਼ਿਪ ਐਂਡ ਐਵਰੀ ਫੈਮਿਲੀ ਇਜ਼ ਯੂਨੀਕ, ਅਤੇ ਵੀ ਆਰ ਦਾ ਐਕਸਪਰਟਸ ਔਨ ਆਰ ਓਨ ਲਾਈਫ, ਸਾਨੂੰ ਪਤਾ ਹੁੰਦਾ ਹੈ ਕਿ ਸਾਡੀ ਹੱਦ ਕੀ ਹੈਗੀ ਹੈ, ਕੀ ਸਾਡੀ ਕਪੈਸਿਟੀਜ਼ ਨੇ, ਕਿੱਥੇ ਸਾਡੇ ਚੈਲੇਂਜਸ ਨੇ, ਉਹਦੇ ਹਿਸਾਬ ਦੇ ਨਾਲ ਜਿਹੜੀ ਮੈਂ ਐਕਸਪੈਕਟੇਸ਼ਨ ਸੈੱਟ ਕਰਨੀਆਂ ਨੇ, ਆਈ ਵਾਂਟ ਟੂ ਸੈੱਟ ਮਾਈ ਚਿਲਡਰਨ ਅਪ ਫੋਰ ਸਕਸੈਸ, ਰਾਈਟ, ਤੇ ਉਹ ਜੇ ਰੀਅਲਿਸਟਿਕ ਨਹੀਂ ਹੋਣਗੀਆਂ ਤੇ ਉਹ ਬੈਲੈਂਸ ਜ਼ਰੂਰ ਟਿਪ ਓਵਰ ਕਰੇਗਾ। ਐਬਸੋਲੂਟਲੀ, ਐਬਸੋਲੂਟਲੀ। ਸੋ ਸਟਾਰਟਿੰਗ ਜਿਹੜੀ ਤੁਸੀਂ ਗੱਲ ਕੀਤੀ ਸੀ, ਆਈ ਐਮ ਦੇਅਰ ਫੋਰ ਵੀ ਆਰ, ਤਾਂ ਇਹ ਕਨਸੈਪਟ ਜੇ ਸਾਨੂੰ ਸਮਝ ਆਏ ਕਿ ਅਸੀਂ ਆਪਣਾ ਯੋਗਦਾਨ ਪਾ ਕੇ ਕਿਸ ਤਰੀਕੇ ਨਾਲ ਘਰ ਤੋਂ ਲੈ ਕੇ ਸਮਾਜ ਦੇ ਵਿੱਚ ਇਹ ਸਟਰੈਂਥ ਬਣਾ ਸਕਦੇ ਹਾਂ, ਤਾਂ ਯਕੀਨਨ ਤੌਰ ਦੇ ਉੱਤੇ ਚੇਂਜਸ ਸਾਡੇ ਸਾਹਮਣੇ ਹੋਣਗੇ ਅਤੇ ਇਹ ਜਿਹੜੀਆਂ ਅੱਜ ਸਮੱਸਿਆਵਾਂ ਆ ਰਹੀਆਂ ਨੇ ਇਹ ਜ਼ਰੂਰ ਖਤਮ ਹੋਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਟੋਪਿਕ 'ਤੇ ਗੱਲਬਾਤ ਕਰਨ ਲਈ। ਥੈਂਕ ਯੂ ਜੀ, ਥੈਂਕ ਯੂ ਸੋ ਮਚ।